अस्सलाम वालेकुम दोस्तों। तो मैं हूं ਤੁਹਾਡਾ मेज़बान मियाँ मुहम्मद अफजल वट्टू। ਤੇ ਅੱਜ ਮੈਂ ਪਹੁੰਚਿਆ मियाँ लियाकत अली वट्टू ਦੇ ਫਾਰਮ ਤੇ। ਇਹਨਾਂ ਦਾ ਤਜਰਬਾ ਹੈ ਮਾਸ਼ਾਅੱਲਾ। ਉਮਰ ਤੇ ਇਹਨਾਂ ਦੀ 65-70 ਸਾਲ ਲੱਗਦੀ ਹੈ ਮੈਨੂੰ। ਤੇ ਇਹਨਾਂ ਦਾ ਤਜਰਬਾ ਹੈ ਸਾਰਾ ਮੱਝਾਂ 'ਚ ਹੀ ਗੁਜ਼ਰਿਆ ਹੈ ਤੇ ਉਮਰ ਵੀ ਮੱਝਾਂ 'ਚ ਗੁਜ਼ਰੀ ਹੈ। ਤੇ ਇਹਨਾਂ ਦਾ ਕਾਰੋਬਾਰ ਇਹ ਹੈ ਜਨਾਬ, ਇਹ ਮੱਝਾਂ ਲਾਹੌਰ ਦੀ ਮੰਡੀ ਵਿੱਚ ਜਾਂਦੇ ਨੇ, ਸ਼ਾਹਪੁਰ ਕਾਂਜਰਾਂ, ਉੱਥੋਂ ਇਹ ਮੱਝਾਂ ਲਿਆਉਂਦੇ ਨੇ ਜਿੰਦੇ ਜਿਹੜੀਆਂ ਗੱਭਣ ਹੁੰਦੀਆਂ ਨੇ 5ਵੇਂ ਮਹੀਨੇ ਦੀਆਂ ਤੇ 6ਵੇਂ ਦੀਆਂ ਤੇ 7ਵੇਂ ਦੀਆਂ। ਤੇ ਉਹਨਾਂ ਨੂੰ ਫਿਰ 5-7 ਮਹੀਨੇ ਸਾਂਭਦੇ ਨੇ ਤੇ ਫਿਰ ਲਾਹੌਰ ਵਾਸਤੇ ਫਿਰ ਵਾਪਸ ਭੇਜ ਦਿੰਦੇ ਨੇ ਦੁੱਧ ਵਾਸਤੇ। ਇਹ ਇਹਨਾਂ ਤੋਂ ਪੁੱਛਣੇ ਆ ਵੀ ਕਿੰਨਾ ਕੁ ਮੁਨਾਫਾ ਕਮਾਉਂਦੇ ਨੇ। ਤੇ ਹੁਣ ਇਹਨਾਂ ਨੇ ਲਿਆਂਦੀਆਂ ਨੇ 4 ਮੱਝਾਂ, ਇਹ 2 ਸਾਹਮਣੇ ਖੜੀਆਂ ਨੇ ਤੇ 2 ਉਸ ਸਾਈਡ ਤੇ ਖੜੀਆਂ ਨੇ। ਤੇ ਪੁੱਛਣੇ ਆ ਵੀ ਇਹਨਾਂ ਨੂੰ ਕਿੰਨੇ ਕਿੰਨੇ ਦੀਆਂ ਲਿਆਂਦੀਆਂ ਨੇ ਤੇ ਕਿੰਨੇ ਕਿੰਨੇ ਵਿੱਚ ਵਿਕ ਜਾਣਗੀਆਂ। ਤੇ ਗੱਲ ਕਰਨੀ ਆ ਜਨਾਬ ਇਹਨਾਂ ਨਾਲ। अस्सलाम वालेकुम जी लियाकत अली साहब। वालेकुम सलाम। जनाब ये मझां तुहाड़ियां जिहड़ियां ने दोनों सामने खड़ियां ने, हाँ जी, ये कित्थे कित्थे च लिआंदियां ने? ये जी 1,02,60,000 2,60,000 दियां। हाँ 1,30,000 दी ये वाली है हाँ, ते वो भी 1,30,000। 1,30,000 ये वाली है। अच्छा तो दोस्तों ये मझां वेख लो तुसां, ਇਹਨਾਂ 6ਵੇਂ ਮਹੀਨੇ ਦੀਆਂ ਗੱਭਣਾ ਜੇ ਮਾਸ਼ਾਅੱਲਾ ਬੜੀਆਂ ਸੋਹਣੀਆਂ ਲੱਗਦੀਆਂ ਪਈਆਂ ਜੇ। ਇਹ ਵੇਖੋ, ਇਹ ਵੇਖ ਲਓ ਦੂਸਰੀ ਹੈ। ਇਹ ਕਿਰਾਏ ਬਾੜੇ ਸਣੇ हाँ 260 ਚ ਪਈਆਂ ਨੇ ਪਹੁੰਚ। पहुँच ਅੱਛਾ ਤੇ ਹੁਣ ਆਓ ਨਾ ਚਲੀਏ ਫਿਰ ਉਹ ਦੂਸਰੀ ਸਾਈਡ ਤੇ ਜਿਹੜੀਆਂ ਤੁਸੀਂ ਕੱਲ ਪਰਸੋਂ ਮੰਗਵਾਈਆਂ ਨੇ। ਤੇ ਦੋਸਤੋ चेक करने ਜਿਹੜੇ ਕੱਲ ਪਰਸੋਂ ਅਸਾਂ ਮੰਗਵਾਈਆਂ ਨੇ मियाँ लियाकत अली साहब ने। उठा के चेक करवाओ मियाँ साहब। तो दोस्तों ए वेखो, माशाअल्लाह ए उत्ते नंबर भी मेरा ख्याल है लग्या हुआ है मंडी विच भी कोई गुम ना हो जाए, मालक लगा देंगे ने। ए वेखो ये किनवे सूए इन्होंने ये नहीं पता। ये पता तो नहीं। अच्छा ये पता नहीं है किन्ने किन्ने सूए से। ए किन्ने किन्ने दी आईयां ने जनाब? ये आई है हाँ मत जाइए 1,40,000। अच्छा ए कितने दी आई है? 1,40,000 दी। 1,40,000 दी। ओ वाली वो आई 1,20,000 दी। ओ 1,20,000 दी। ਇਸ ਦਾ ਵੀ ਫਰਕ ਵੀ ਕਾਫੀ ਹੈ। ਇਹ ਮਾਸ਼ਾਅੱਲਾ ਮੋਟੀ ਤਾਜ਼ੀ ਹੈ, ਉਹ ਥੋੜੀ ਜੀ ਹੈ ਤਾਂ ਮੋਟੀ ਲੇਕਿਨ ਇਸ ਨਾਲ ਛੋਟੀ ਹੈ, ਸਾਈਜ਼ ਛੋਟਾ ਹੈ। ਤੇ ਇਹ ਜਨਾਬ ਕਿੰਨੇ ਮਹੀਨਿਆਂ ਬਾਅਦ ਤਿਆਰ ਹੋ ਜਾਣਗੀਆਂ? ये जनाब 74 तैयार हो जाता। ਚੇਤਰ ਮਹੀਨੇ ਕਿਤਨੇ ਹੋ ਜਾਣਗੇ? महीने 4-5 महीने। 4-5 ਮਹੀਨਿਆਂ ਵਿੱਚ। ਤੇ ਇਹ ਕਿੰਨੇ ਕਿੰਨੇ ਦੀਆਂ ਵਿਕ ਜਾਣਗੀਆਂ? ये विक जाता 2 तूता विक जाता। 2 ਲੱਖ ਤੋਂ ਉੱਪਰ हाँ ਇੱਕ ਮੱਝ, एक मिनट। ਮਤਲਬ 60-70 ਹਜ਼ਾਰ ਰੁਪਏ ਇੱਕ ਮੱਝ ਵਿੱਚੋਂ ਨਿਕਲ ਪਵੇਗਾ हाँ, दे जा। इंशाअल्लाह ताला। तो दोस्तों ये खर्चा काट के ना तकरीबन 40,000 रुपया 50,000 रुपया ना ये ना निकला आएगा। बाकी जो 60-70 10-20 ऊपर बता रहे ने वो इन्हों का खर्चा हो जाएगा। मतलब 20 40 60 बस 20,000 रुपया इन्हों का खर्चा तकरीबन एक जानवर से आ जाएगा। तो 5 महीनों बाद ये 2 ਲੱਖ तो ऊपर ये विक जाएगियाँ। ये कारोबार मेरा ख्याल तो बहुत अच्छा है कि हर उस जमींदार को करना चाहिए जिसकी अपनी ज़मीन है। जी अपनी नहीं तो ठेके तो ले लवे, अगर फ्री है तो काम करे। तो लियाकत साहब हम कोई मशवरा दो, एक लोगों को करना चाहिए या नहीं करना चाहिए? करना चाहिए है। मुनाफा किला भावें ले लो, वो 50-60 हज़ार नहीं देता छमाही का। 6 महीने बाद। हाँ तो ये 4 महीने दे जाएंगे। अच्छा ये 50,000 रुपया दे 4 जाने। महीने तो दोस्तों मियाँ लियाकत अली का कहना है भी 1 एकड़ ਜ਼ਮੀਨ ਅਗਰ ਬੰਦਾ ਠੇਕੇ ਤੇ ਲੈਂਦਾ ਹੈ ਨਾ ਤਾਂ ਉਹਦੇ ਵਿੱਚ ਮੁੰਜੀ ਬੀਜਦਾ ਹੈ ਜਾਂ ਗੰਦਮ ਬੀਜਦਾ ਹੈ ਤੇ ਉਹ 6 ਮਹੀਨੇ ਬਾਅਦ 50,000 ਕਿਸਾਨ ਨੂੰ ਵਾਪਸ ਨਹੀਂ ਕਰਦਾ। ਉਹਦੇ ਵਿੱਚ 20,000 ਵੱਧ ਬਚਦਾ ਹੈ ਮੁੰਜੀ ਤੇ ਗੰਦਮ ਵਿੱਚੋਂ। ਤੇ ਉਹ ਕਹਿੰਦੇ ਆ ਵੀ ਬਿਹਤਰ ਇਹ ਕਾਰੋਬਾਰ ਕਰ ਲਓ, ਇਹ ਤੁਹਾਨੂੰ 6 ਮਹੀਨੇ ਬਾਅਦ ਇੱਕ ਜਾਨਵਰ 50 ਤੋਂ 60,000 ਰੁਪਇਆ ਬਚਾ ਸਕਦਾ ਹੈ। ਤੇ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਚਾਹਨਾ। ਤੁਹਾਡਾ ਮੇਜ਼ਬਾਨ ਮਿਆਂ ਮੁਹੰਮਦ ਅਫਜ਼ਲ ਵੱਟੂ। मियाँ लियाकत अली तुहाडा भी शुक्रिया। तो पाकिस्तान जिंदाबाद।